ਛੱਡ ਦੇ। ਰੰਗ ਤਾਂ ਦਿਖਿਆ ਨਹੀਂ। ਇਹਨੇ ਵੀ ਬਣਾ ਦੀ ਲੱਗਦੇ ਹਨ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਕਾਈਟ ਫਲਾਈਂਗ ਵਲੌਗ। ਸਟਾਰਟ ਕਰਦੇ ਹਾਂ ਜੀ ਹੁਣ ਪਤੰਗ ਉਡਾਉਣਾ ਸ਼ੁਰੂ। ਆ ਰਿਹਾ ਆਪਣਾ ਗੁੱਡਾ, ਆ ਨਖਲਾਊ ਕਾਰਡ ਜਿਹਾ ਵਾਈਟ ਤੇ ਬਲੈਕ ਕਲਰ ਦਾ। ਥੋੜੇ ਲੇਟ ਹੋ ਗਏ ਚੱਲ ਜੀ। ਚੱਲੇ ਸਿੱਧੀ ਕਰਕੇ ਸਿੱਧੀ ਕਰ ਗੋਰ ਵਾਂ ਨੂੰ ਲੈ ਜਾਓ ਨਾ, ਉਹੀ ਡੋਲੇ ਜਾਂਦੀ ਹੈ ਜੋ ਤੱਕ ਨਹੀਂ ਮਾਰਨਾ ਜੀ। ਵੈਸੇ ਵੀ ਉਹਦਾ ਪਿੱਛਾ ਕਰਦੇ ਮੈਂ ਬਣਾ ਲਾ। ਹੁਣ ਮੈਂ ਤੇਰੀ ਬਣਾ ਲਈ ਅੱਜ ਦੀ ਬਣਾ ਕੀ ਸਾਲਾ ਕਟਰ ਵਾਲੀ ਬਤਾਉਣੀ ਦੀ ਵੀਡੀਓ ਹੋਊਗੀ ਜਾਂ ਕੋਈ ਕਟਾ ਲੈ। ਇਹ ਘੱਟੋ ਘੱਟ ਬੇਇੱਜ਼ਤੀ ਦਾ ਕਿਸੇ ਇੱਕ ਬੰਦੇ ਹੋਰ ਦੀ ਹੋਊਗੀ। ਮੈਂ ਕਹਿਣਾ ਕਿ ਇਹ ਬੋਕ ਇਹ ਤਾਂ ਬੋ ਆ ਕੱਟ ਕੇ ਰੱਖੋ। ਏਕੂ ਕਾਈਟ ਡਾਂਦਾ ਸੀ। ਏਕੂ ਹੋ ਰਿਹਾ ਏਕੂ ਦਾ ਕਾਈਟ। ਵੀਡੀਓ ਬਾਤ ਕਰਦਾ ਬਣਾ ਲਾ ਲੈਟ ਮੇਰ ਦੇ ਵੀ ਇੱਕ ਬਣਾ ਲੈ ਜਿੱਥੇ ਹੈਦਾ ਹੀ ਟੁੱਟਣ ਲੱਗ ਗਏ ਤਾਂ ਕਿ ਤੇਰੇ ਹੀ ਟੁੱਟਨੇ ਆ ਤੇ ਸਾਡੇ ਨਹੀਂ ਟੁੱਟਦੇ ਏਦਾਂ। सीरियस का नंबर 1 बुलशिट का नंबर 1 बुलशिट का। ਦੁਬਾਰ ਤੋਂ ਪਤੰਗ ਉਡਾ ਲਿਆ ਇੱਕ ਪਤੰਗ ਚਮੇੜਨ ਤੋਂ ਬਾਅਦ। ਹਾਂ मेरे उत्ते ही मेरे उत्ते ही डोर हल्ले पड़िया गया। ਕਿਹੜਾ ਬਣਾਉਂਦਾ ਕਾਈਟ? ਅੱਛਾ ਉਹ ਉਡਾਉਂਦੇ ਆ ਤੁਸੀਂ? ਢਾਇਓ ਇੱਧਰ ਹੋ ਰਿਹਾ। ਹੋਰ ਉਡਾਓ
ਖਿੱਚ ਮਾਰ ਕੇ ਦਿਖਾ ਦੇ, ਖਿੱਚ ਖਿੱਚ ਖਿੱਚ। ਹਾਂ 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 ਹਾਂ। ਪਤੰਗ ਉੱਡ ਰਹੇ ਨੇ। ਪਰਸੋਂ ਲੋਹੜੀ ਆ ਤੇ ਤਿਆਰੀਆਂ ਪੂਰੀਆਂ ਨੇ। ਆ ਛੋਟੇ ਸਰਦਾਰ ਸਾਹਿਬ ਥੱਲੇ ਪਤੰਗ ਵਧਾ ਰਹੇ ਨੇ। ਅਸੀਂ ਖੜੇ ਮੋਂਟੀ ਤੇ। ਹਾਂ ਵੱਧ ਰਹੇ ਨੇ ਇਹ ਗੱਲ ਨਹੀਂ ਕਿ ਵੱਧ ਰਹੇ ਨਹੀਂ, ਕਿ ਬਸ ਕੈਮਰੇ 'ਚ ਦਿਖ ਨਹੀਂ ਰਿਹਾ। ਦੋਸਤੋ ਹੁਣ ਤੁਹਾਨੂੰ ਮਿਲਾਂਗੇ ਅਸੀਂ ਕੱਲ੍ਹ, ਤੇ ਕੱਲ੍ਹ ਵੀ ਤੁਹਾਨੂੰ ਇੱਕ ਕਾਈਟ ਫਲਾਈਂਗ ਦਾ ਵਲੋਗ ਦੇਵਾਂਗੇ ਲੋਹੜੀ ਤੋਂ ਇੱਕ ਦਿਨ ਪਹਿਲਾਂ ਦਾ। ਤੇ ਅੱਜ ਤਾਂ ਅਸੀਂ ਪੋਸਟ ਕਰ ਹੀ ਦਿੱਤਾ ਹੋਇਆ। ਤੇ ਇਸੇ ਤਰ੍ਹਾਂ ਇੰਜੋਏ ਕਰਦੇ ਰਹੋ ਵੀਡੀਓ ਨੂੰ, ਸਾਡੇ ਨਾਲ ਜੁੜੇ ਰਹੋ। ਸਾਰਿਆਂ ਦਾ ਬਹੁਤ ਬਹੁਤ ਥੈਂਕਸ ਵੀਡੀਓ ਨੂੰ ਵੇਖਣ ਲਈ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।